Hello students, I welcome you all in the class of English. I am Anurag Kalra, working as English Mistress at Government Senior Secondary School for Boys, Abul, Khurana. Today in our class we will do a poem which is in the syllabus of class 10th. Okay, and the title of the poem is Where the Mind is Without Fear. It was written by famous poet Shri Rabindranath Tagore, who is known as Gurudev. ਬੇਟਾ ਅੱਜ ਆਪਾਂ ਇੱਕ ਪੋਇਮ ਕਰਨ ਜਾ ਰਹੇ ਹਾਂ ਜਿਸ ਦਾ ਟਾਈਟਲ ਹੈ ਵੇਅਰ ਦਾ ਮਾਈਂਡ ਇਜ਼ ਵਿਦਾਊਟ ਫੀਅਰ ਅਤੇ ਇਹ ਸ਼੍ਰੀ ਰਵਿੰਦਰ ਟੈਗੋਰ ਜੀ ਦੁਆਰਾ ਲਿਖੀ ਹੋਈ ਹੈ ਜਿਨ੍ਹਾਂ ਨੂੰ ਕਿ ਆਪਾਂ ਗੁਰੂਦੇਵ ਦੇ ਨਾਮ ਤੋਂ ਵੀ ਜਾਣਦੇ ਹਾਂ। ਫਸਟ ਆਫ ਆਲ ਆਈ ਵਾਂਟ ਟੂ ਟੈਲ ਯੂ ਅਬਾਊਟ ਦ ਪੋਇਟ Rabindranath Tagore. He was born on 7th May 1861 and died on 7 August 1941. He was the first Asian to win Nobel Prize. This poem is taken from the book Gitanjali. This poem was first written in Bengali language in 1910 and then he himself translated it into English in 1912. He is the only person who has written national anthem for two nations. ਬੇਟਾ ਪੋਇਮ ਜਿਹੜੀ ਸ਼੍ਰੀ ਰਵਿੰਦਰਨਾਥ ਟੈਗੋਰ ਜੀ ਦੁਆਰਾ ਲਿਖੀ ਹੋਈ ਹੈ ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਹਨਾਂ ਬਾਰੇ ਦੱਸਿਆ ਕਿ ਉਹਨਾਂ ਦਾ ਜਨਮ 7 ਮਈ 1861 ਨੂੰ ਹੋਇਆ ਸੀ ਅਤੇ ਉਹਨਾਂ ਦੀ ਡੈਥ ਜਿਹੜੀ ਹੈ ਉਹ 7 ਅਗਸਤ 1941 ਵਿੱਚ ਹੋਈ ਸੀ ਅਤੇ ਉਹ ਪਹਿਲੇ ਏਸ਼ੀਅਨ ਨੇ ਜਿਨ੍ਹਾਂ ਨੂੰ ਕਿ ਨੋਬਲ ਪ੍ਰਾਈਜ਼ ਮਿਲਿਆ। ਨੋਬਲ ਪ੍ਰਾਈਜ਼ ਅੰਤਰਰਾਸ਼ਟਰੀ ਸਨਮਾਨ ਹੈ ਜਿਹੜਾ ਕਿ ਲਿਟਰੇਚਰ ਦੇ ਲਈ ਉਹਨਾਂ ਨੂੰ ਮਿਲਿਆ ਸੀ ਅਤੇ ਇਹ ਉਹਨਾਂ ਦੁਆਰਾ ਲਿਖਿਤ ਪੋਇਮ ਜਿਹੜੀ ਹੈ ਗੀਤਾਂਜਲੀ ਉਹਦੇ ਵਿੱਚੋਂ ਲਿਆ ਗਿਆ ਹੈ। ਦਿਸ ਪੋਇਮ ਵਾਜ਼ ਫਸਟ ਰਿਟਨ ਇਨ ਬੰਗਾਲੀ ਲੈਂਗੁਏਜ ਕਿ ਇਹ ਪਹਿਲਾਂ ਬੰਗਾਲੀ ਲੈਂਗੁਏਜ ਦੇ ਵਿੱਚ ਲਿਖੀ ਗਈ ਸੀ ਜਿਸ ਦਾ ਨਾਮ ਸੀ ਪ੍ਰਾਰਥਨਾ। ਫਿਰ ਉਹਨਾਂ ਨੇ ਆਪ ਹੀ ਇਸ ਨੂੰ ਕਿ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਸੀ 1912 ਦੇ ਵਿੱਚ ਅਤੇ ਉਹ ਇਕਲੌਤੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਕਿ ਦੋ ਰਾਸ਼ਟਰਾਂ ਦਾ ਦੋ ਨੇਸ਼ਨਸ ਦਾ ਕਿ ਨੈਸ਼ਨਲ ਐਂਥਮ ਲਿਖਿਆ ਹੈ। ਫਸਟ ਇੰਡੀਆ ਦਾ ਜਿਹੜਾ ਕਿ ਜਨ ਗਣ ਮਨ ਅਤੇ ਸੈਕਿੰਡ ਬੰਗਲਾਦੇਸ਼ ਦਾ ਉਹਨਾਂ ਨੇ national anthem ਲਿਖਿਆ ਹੈ। Now we will do the poem where the mind is without fear ਕਿ ਜਿੱਥੇ ਮਾਈਂਡ ਕੀ ਹੈ ਆਪਣਾ ਮਨ ਜਿਹੜਾ ਕਿ ਬਿਨਾਂ ਡਰ ਤੋਂ ਹੋਏ। where the mind is without fear and the head is held high, where knowledge is free, where the world has not been broken up into fragments by narrow domestic walls, where words come out from the depth of truth, where tireless striving stretches its arms towards perfection, where the clear stream of reason has not lost its way into the dreary desert sand of dead habit, where the mind is led forward by thee into ever-widening thought and action, into that heaven of freedom, my Father, let my country awake. ਬੇਟਾ ਇਹ ਤੁਹਾਡੇ ਵਾਸਤੇ ਮੈਂ ਮਾਡਲ ਰੀਡਿੰਗ ਕੀਤੀ ਸੀ ਪੋਇਮ ਦੀ ਅਤੇ ਹੁਣ ਆਪਾਂ ਕੀ ਇਹਦੀ ਐਕਸਪਲੇਨੇਸ਼ਨ ਕਰਾਂਗੇ। ਜਿਹੜੀਆਂ ਫਸਟ ਟੂ ਲਾਈਨਸ ਹੈ ਕਿ ਵੇਅਰ ਦਾ ਮਾਈਂਡ ਇਜ਼ ਵਿਦਾਊਟ ਫੀਅਰ ਐਂਡ ਦਾ ਹੈਡ ਇਜ਼ ਹੈਲਡ ਹਾਈ। In this, the poet prays to the Almighty that his countrymen should be free from any fear of oppression or forced compulsion। ਕਿ ਇਹਨਾਂ ਦੋ ਜਿਹੜੀਆਂ ਲਾਈਨਸ ਹੈ ਜਿਹੜੀ ਪਹਿਲੀ ਲਾਈਨ ਹੈ ਉਹਦੇ ਵਿੱਚ ਜਿਹੜਾ ਪੋਇਟ ਹੈ ਉਹ ਪਰਮਾਤਮਾ ਅੱਗੇ ਕੀ ਪ੍ਰਾਰਥਨਾ ਕਰ ਰਿਹਾ ਹੈ ਕਿ ਉਸਦੇ ਦੇਸ਼ ਦੇ ਵਾਸੀ ਜਿਹੜੇ ਹੈ ਉਹ ਹਰ ਤਰ੍ਹਾਂ ਦੇ ਡਰ ਤੋਂ ਉਹ ਕੀ ਆਜ਼ਾਦ ਹੋ ਜਾਣ, ਉਹਨਾਂ 'ਤੇ ਕੋਈ ਬਾਊਂਡੇਸ਼ਨ ਨਾ ਹੋਏ, ਕੋਈ ਫੋਰਸਡ ਕੰਪਲਸ਼ਨ ਨਾ ਹੋਏ, ਕੋਈ ਮਜਬੂਰੀ ਵਸ਼ ਨਾ ਉਹਨਾਂ ਨੂੰ ਕੁਛ ਕੰਮ ਕਰਨਾ ਪਏ। ਹੀ ਵਿਸ਼ਜ਼ ਦੈਟ ਐਵਰੀਵਨ ਇਨ ਹਿਸ ਕੰਟਰੀ ਹੈਜ਼ ਹਿਸ ਹੈਡ ਹੈਲਡ ਹਾਈ ਐਂਡ ਡਿਗਨਿਟੀ ਕਿ ਉਹ ਕੀ ਵਿਸ਼ ਕਰਦੇ ਹੈ। ਹੀ ਵਿਸ਼ਜ਼ ਦੈਟ ਐਵਰੀਵਨ ਇਨ ਹਿਸ ਕੰਟਰੀ ਹੈਜ਼ ਹਿਜ਼ ਹੈਡ ਹੈਲਡ ਹਾਈ ਇਨ ਡਿਗਨਿਟੀ ਕਿ ਸਿਰ ਉੱਚਾ ਹੋਏ, ਮਾਣ ਨਾਲ ਸਨਮਾਨ ਨਾਲ, ਕੋਈ ਡਰ ਨਾ ਹੋਏ, ਕੋਈ ਮਜਬੂਰੀ ਨਾ ਹੋਏ। In other words, according to Gurudev, in a truly free country, every person should be fearless and should have a sense of self-dignity. ਆਤਮ ਸਨਮਾਨ ਹੋਏ ਹਰੇਕ ਦਾ, ਜਿਹੜਾ ਕਿ ਉਹਨਾਂ ਨੂੰ ਆਪ ਦੇ ਉੱਤੇ ਕੋਈ ਡਰ ਮਹਿਸੂਸ ਨਾ ਹੋਏ, ਕੋਈ ਮਜਬੂਰੀ ਮਹਿਸੂਸ ਨਾ ਹੋਏ। ਅਤੇ ਮਤਲਬ ਕਿ ਉਹ ਇਸ ਤਰ੍ਹਾਂ ਦਾ ਦੇਸ਼ ਚਾਹੁੰਦੇ ਹੈ, ਉਹ ਪਰਮਾਤਮਾ ਅੱਗੇ ਪ੍ਰਾਰਥਨਾ ਕਰ ਰਹੇ ਕਿ ਇਸ ਤਰ੍ਹਾਂ ਦਾ ਦੇਸ਼ ਬਣ ਜਾਏ ਮੇਰਾ ਕਿ ਜਿੱਥੇ ਹਰ ਕੋਈ
मतलब कि किसी ਨੂੰ डर ना होए, निडर होए। निडर का मतलब ये नहीं है कि कुछ भी गलत करे, बट कि वो आपदे मान सन्मान की रक्षा करे, मान दे नाल सिर उसका उच्चा होए। Where knowledge is free, where the world has not been broken up। नेक्स्ट 2 ਲਾਈਨਸ ਦੇ ਵਿੱਚ ਉਹ ਕੀ ਡ੍ਰੀਮ ਕਰ ਰਹੇ ਆ, ਉਹ ਕੀ ਸੁਪਨਾ ਲੈ ਰਹੇ ਆ ਕਿ ਵੇਅਰ ਨॉलेज ਵੁੱਡ ਬੀ ਫ੍ਰੀ, ਚਿਲਡਰਨ ਸ਼ੁੱਡ ਲਰਨ ਫ੍ਰੀਲੀ ਫਰੋਮ ਦ ਨੇਚਰ ਐਂਡ ਦ ਵਰਲਡ ਅਰਾਊਂਡ them। ਕਿ ਬੱਚੇ ਜਿਹੜੇ ਆ ਉਹਨਾਂ ਨੂੰ ਜਿਹੜੀ ਨॉलेज ਹੈ ਉਹ ਫ੍ਰੀ ਆਫ ਕਾਸਟ ਹੋਏ, ਜਾਂ ਕਿ ਇਹ ਸਿਰਫ ਅਮੀਰਾਂ ਦੇ ਲਈ ਨਾ ਹੋਏ, ਸਭ ਦੇ ਲਈ ਇਕੁਅਲ ਹੋਏ। ਨॉलेज ਪ੍ਰਾਪਤ ਕਰਨ ਦੇ ਲਈ ਆਪਾਂ ਨੂੰ ਕੋਈ ਇਹ ਨਾ ਹੋਏ ਕਿ ਅਸੀਂ ਤਾਂ ਇਸ ਜਾਤੀ ਦੇ ਨਹੀਂ ਹਾਂ ਤਾਂ ਸਾਨੂੰ ਅਸੀਂ ਸਿੱਖਿਆ ਨਹੀਂ ਪ੍ਰਾਪਤ ਕਰ ਸਕਦੇ, ਜਾਂ ਅਸੀਂ ਇਸ ਕਾਸਟ ਰਿਲੀਜਨ ਦੇ ਨਹੀਂ ਹਾਂ, ਜਾਂ ਅਸੀਂ ਇਸ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦੇ। ਹਰ ਇੱਕ ਵਾਸਤੇ ਨॉलेज ਜਿਹੜੀ ਫ੍ਰੀ ਹੋਏ। ਅਤੇ ਪਲੱਸ ਇਹ ਕਿ ਬੱਚੇ ਜਿਹੜੇ ਆ ਕੁਦਰਤ ਤੋਂ ਜ਼ਿਆਦਾ ਸਿੱਖਣ। ਉਹਨਾਂ ਦਾ ਜਿਹੜਾ ਇਹ ਮੋਟਿਵ ਸੀ ਕਿ ਬੱਚੇ ਜਿਹੜੇ ਕੁਦਰਤ ਦੀ ਗੋਦ ਵਿੱਚੋਂ, ਕੁਦਰਤ ਦੇ ਨਾਲ ਰਹਿ ਕੇ ਉਸ ਤੋਂ ਜਿਹੜਾ ਉਸ ਦੇ ਨੇਚਰ ਦੇ ਜਿਹੜੇ ਸਾਈਕਲਸ ਹੈ, ਨੇਚਰ ਤੋਂ ਜਿਹੜੀਆਂ ਆਪਾਂ ਨੂੰ ਚੰਗੀਆਂ ਸਿੱਖਿਆਵਾਂ ਮਿਲਦੀਆਂ ਹੈਗੀਆਂ ਜਾਂ ਡਿਸਪਲਿਨ ਵਗੈਰਾ ਦਾ ਪਤਾ ਲੱਗਦਾ, ਜਿਹੜਾ ਉਹ ਸਾਰਾ ਕੁਛ ਕੀ ਉਹ ਸਿੱਖਣ। The poet emphasizes the unity of not only of his countrymen but also of the entire world। ਕਿ ਜਿਹੜਾ ਦੇਸ਼ ਹੈ ਉਹ ਛੋਟੇ ਛੋਟੇ ਹਿੱਸਿਆਂ ਵਿੱਚ ਨਾ ਵੰਡਿਆ ਹੋਏ। ਜਿਵੇਂ ਆਪਾਂ ਆਪਦੇ ਦੇਸ਼ ਵਿੱਚ ਹੀ ਗੱਲ ਕਰ ਲਈਏ ਕਿ ਛੋਟੀਆਂ ਛੋਟੀਆਂ ਜਾਤੀਆਂ ਧਰਮ ਦੇ ਹਿਸਾਬ ਨਾਲ ਹੈ, ਰੀਜਨ ਦੇ ਹਿਸਾਬ ਨਾਲ ਲੋਕ ਵੰਡੇ ਹੋਏ ਆ, ਲੈਂਗੁਏਜ ਦੇ ਹਿਸਾਬ। ਤਾਂ ਇਹ ਜਿਹੜੀਆਂ ਚੀਜ਼ਾਂ ਹੈ, ਚਾਹੇ ਆਪਾਂ ਕਹਿੰਦੇ ਹਾਂ ਕਿ ਯੂਨਿਟੀ ਇਨ ਡਾਈਵਰਸਿਟੀ ਹੈ, ਬਟ ਉਹ ਕੀ ਪ੍ਰੇ ਕਰ ਰਹੇ ਹੈ ਕਿ ਜਿਹੜੇ ਇਹ ਡੋਮੈਸਟਿਕ ਵਾਲਸ ਹੈ, ਡੋਮੈਸਟਿਕ ਵਾਲਸ ਕੀ ਹੁੰਦੀਆਂ, ਜਿਹੜੀਆਂ ਡੋਮੈਸਟਿਕ ਹੁੰਦਾ ਘਰੇਲੂ, ਅਤੇ ਵਾਲਸ ਹੁੰਦੀਆਂ ਦੀਵਾਰਾਂ, ਮਤਲਬ ਛੋਟੇ ਛੋਟੇ ਦੀਵਾਰਾਂ, ਕਾਸਟ ਦੇ ਨਾਮ 'ਤੇ, ਕ੍ਰੀਡ ਦੇ ਨਾਮ 'ਤੇ, ਰਿਲੀਜਨ ਦੇ ਨਾਮ 'ਤੇ, ਲੈਂਗੁਏਜ ਦੇ ਨਾਮ 'ਤੇ, ਇਹ ਸਾਰੀਆਂ ਕੀ ਖਤਮ ਹੋ ਜਾਣ ਅਤੇ ਯੂਨਿਟੀ ਹੋਏ। ਉਹ ਸਾਰਾ ਜਿਹੜਾ ਸਾਰੀ ਦੁਨੀਆ ਇੱਕ ਹੋ ਜਾਏ, ਇਕੱਲੇ ਇੱਕ ਕੰਟਰੀ ਵਿੱਚ ਨਾ ਹੋਏ, ਪੂਰੀ ਦੁਨੀਆ ਜਿਹੜੀ ਆ ਉਹ ਇੱਕ ਹੋ ਜਾਏ। ਦੇਰ ਸ਼ੁੱਡ ਨਾਟ ਬੀ ਐਨੀ ਡਿਵੀਜ਼ਨ ਔਨ ਦ ਬੇਸਿਸ ਆਫ ਕਾਸਟ, ਕ੍ਰੀਡ, ਕਲਰ, ਰਿਲੀਜਨ ਔਰ ਅਦਰ ਸੁਪਰਸਟੀਸ਼ਨਸ। ਮਤਲਬ ਕੋਈ ਸੁਪਰਸਟੀਸ਼ਨਸ ਕੀ ਹੁੰਦੇ ਆ, ਅੰਧ ਵਿਸ਼ਵਾਸ, ਕੋਈ ਜਾਤੀ ਦੇ ਧਰਮ ਦੇ ਨਾਮ ਤੋਂ, ਕਮਿਊਨਿਟੀ ਦੇ ਨਾਮ ਤੋਂ, ਇਹ ਸਾਰੇ ਕੀ ਜਿਹੜੇ ਛੋਟੇ ਛੋਟੇ ਵੰਡਾਂ ਕੀਤੀਆਂ ਹੋਈਆਂ ਉਹ ਕੀ ਖਤਮ ਹੋ ਜਾਣ। Where words come out from the depth of truth, where tireless striving stretches its arms towards perfection। ਹੁਣ ਉਹ ਕੀ ਪ੍ਰੇ ਕਰ ਰਿਹਾ? Tagore wants a nation where people are truthful, truth should come from within। ਕਿ ਉਹ ਕਹਿੰਦੇ ਕਿ ਜਿਹੜਾ ਸੱਚੇ ਲੋਕ ਹੋਣ, ਸੱਚਾਈ ਉਹਨਾਂ ਦੇ ਅੰਦਰੋਂ ਨਿਕਲੇ, ਉਹ ਸੱਚ 'ਤੇ ਹੀ ਚੱਲਣ ਵਾਲੇ ਲੋਕ ਹੋਣ। ਉਹਨਾਂ ਨੂੰ ਹੋਰ ਕਿਸੇ ਮਤਲਬ ਝੂਠ ਫਰੇਬ ਤੋਂ ਉਹਨਾਂ ਨੂੰ ਕੀ ਛੁਟਕਾਰਾ ਹੋਣਾ ਚਾਹੀਦਾ ਹੈਗਾ। Where the tireless striving stretches its arms towards perfection। ਹੁਣ ਇਸ ਵਿੱਚ ਉਹ ਕੀ ਪ੍ਰੇ ਕਰ ਰਿਹਾ ਹੈ ਕਿ everyone should work hard to reach their goal and in the long run to reach perfection। ਆਪਾਂ ਕਹਿੰਦੇ ਕਿ practice makes a man perfect। ਅਤੇ ਅਨਐਂਡਿੰਗ ਜਿਹੜੀਆਂ ਐਫਰਟਸ ਹੈ, ਜਿਹੜੇ ਸਟਰਾਈਵਿੰਗ ਹਾਰਡ ਹੈ, ਮਤਲਬ ਕੋਸ਼ਿਸ਼ ਲਗਾਤਾਰ ਕੋਈ ਕੰਮ ਦੀ ਕੋਸ਼ਿਸ਼ ਜਦੋਂ ਆਪਾਂ ਕਰਦੇ ਹਾਂ ਤਾਂ ਨੋ ਡਾਊਟ ਕਿ ਟਾਈਮ ਤਾਂ ਲੱਗਦਾ, ਬਟ ਉਹਦੇ ਵਿੱਚ ਆਪਣੀ ਪਰਫੈਕਸ਼ਨ ਜਿਹੜੀ ਆ ਉਹ ਹੋ ਜਾਂਦੀ, ਮਹਾਰਤ ਤਾਂ ਆਪਾਂ ਨੂੰ ਹਾਸਿਲ। ਤਾਂ ਉਹ ਚਾਹੁੰਦੇ ਹੈ ਕਿ ਜਿਹੜੇ ਉਹਨਾਂ ਦੇ ਕੰਟਰੀਮੈਨ, ਉਹਨਾਂ ਦੇ ਦੇਸ਼ ਦੇ ਲੋਕ ਹੈ, ਉਹ ਬਹੁਤ ਜ਼ਿਆਦਾ ਮਿਹਨਤੀ ਲੋਕ ਹੋਣ, ਮਿਹਨਤੀ ਹੋ ਜਾਣ, ਕਿ ਉਹ ਕੋਈ ਉਹਨਾਂ ਨੂੰ ਕੀ ਬਣਿਆ ਬਣਾਇਆ ਸਮਾਨ ਮਿਲ ਜੇ ਇਸ ਦੇ ਵਿੱਚ ਨਾ ਉਹ ਬਿਲੀਵ ਕਰਦੇ ਹੋਣ। ਉਹ ਚਾਹੁੰਦੇ ਆ ਕਿ ਲੋਕ ਜਿਹੜੇ ਉਹ ਐਫਰਟਸ ਕਰਨ, ਕੰਮ ਕਰਨ, ਕੋਸ਼ਿਸ਼ ਕਰਨ, ਮਿਹਨਤ ਕਰਨ, ਤਾਂ ਹੀ ਉਹ ਪਰਫੈਕਸ਼ਨ ਨੂੰ ਉਹ ਪ੍ਰਾਪਤ ਕਰ ਸਕਦੇ ਹੈ। Where the clear stream of reason has not lost its way into the dreary desert sand of dead habit। In these lines, the poet compares reason to a clear stream and dead habits to a dreary desert। Dreary मतलब dead, ਡਰਾਵਨਾ। ਡੈਜ਼ਰਟ ਕੀ ਹੁੰਦਾ ਹੈ? ਜਿੱਥੇ ਰੇਗਿਸਤਾਨ ਦੇ ਵਿੱਚ ਆਪਾਂ ਨੂੰ ਇਹ ਹੋਏ ਕੁਛ ਰਸਤਾ ਨਹੀਂ ਦਿਖ ਰਿਹਾ, ਕੋਈ ਪਾਣੀ ਦਾ ਨਹੀਂ ਹੈ, ਬਟ ਜੇ ਉੱਥੋਂ ਆਪਾਂ ਨੂੰ ਇੱਕ ਛੋਟਾ ਜਿਹਾ ਕੋਈ ਸਰੋਤ ਮਿਲ ਜਾਂਦਾ ਜਿਸ ਤੋਂ ਪਾਣੀ ਹੋਏ,
ਪਾਣੀ ਮਿਲ ਆ ਰਿਹਾ ਹੋਏ, ਕੋਈ ਛੋਟੀ ਜੀ ਝਰਨਾ ਟਾਈਪ ਹੋ ਜੇ ਜਾਂ ਕੋਈ ਇੱਦਾਂ ਦਾ, ਤਾਂ ਉਸ ਤੋਂ ਕੀ ਜਿਹੜੀ ਉਹ ਜਿਹੜਾ ਪਾਣੀ ਜਿਹੜਾ ਉਹਦੀ ਸਵੱਛਤਾ ਹੈ, ਜਿਹੜੀ ਉਹਦੀ ਪਿਓਰਿਟੀ ਹੈ, ਜਿਹੜੀ ਉਹਦੀ ਕਲੈਨਲੀਨੈਸ ਹੈ, ਜਿਹੜਾ ਸਾਫ ਸੁਥਰਾ ਪਾਣੀ ਹੈ, ਉਹ ਜਿਹੜਾ ਸਟਰੀਮ ਹੈ ਉਸ ਝਰਨੇ ਤੋਂ ਉਹ ਕਿਹਦੇ ਨਾਲ ਕੰਪੇਅਰ ਕੀਤਾ ਹੈ? ਲੌਜਿਕ ਦੇ ਨਾਲ, ਰੀਜ਼ਨ ਦੇ ਨਾਲ, ਕਿ ਜਿਹੜੀ ਆਪਣੀ ਸੋਚ ਹੈ, ਆਪਣੀ ਥਿੰਕਿੰਗ ਹੈ, ਉਹ ਲੌਜੀਕਲ ਹੋਣੀ ਚਾਹੀਦੀ। ਆਪਾਂ ਕਹਿੰਦੇ ਨਾ ਕਿਉਂ ਹੁੰਦਾ, ਜਿਹੜਾ ਕਿਉਂ ਹੈ ਇਹ ਲੌਜਿਕ ਨੂੰ, ਰੈਸ਼ਨਲ ਥਿੰਕਿੰਗ ਵੱਲ ਲੈ ਕੇ ਜਾਂਦਾ ਹੈ। ਆਪਾਂ ਉਸ 'ਤੇ ਨਹੀਂ ਵੀ ਹਾਂ ਹਾਂ ਇੱਦਾਂ ਹੁੰਦਾ ਹੈ, ਉਸ 'ਤੇ ਨਹੀਂ ਆਪਾਂ ਬਿਲੀਵ ਕਰਦੇ, ਆਪਾਂ ਸੋਚਦੇ ਹਾਂ। ਉਹ ਉਸ ਨਾਲ ਕੰਪੇਅਰ ਕਰ ਰਹੇ ਅਤੇ ਜਿਹੜੀਆਂ ਗਲੇ ਸੜੇ ਰਿਵਾਜ ਹੈ, ਅੰਧ ਵਿਸ਼ਵਾਸ ਹੈ, ਆਪਣੇ ਕਿ ਕੁਛ ਪੁਰਾਣੀਆਂ ਗੱਲਾਂ ਦਾ ਆਪਾਂ ਜਿਹੜੀਆਂ ਸੁਣੀਆਂ ਸੁਣਾਈਆਂ 'ਤੇ ਬਿਲੀਵ ਕਰਦੇ ਹਾਂ, ਉਸ ਨੂੰ ਕੀ ਡੈਜ਼ਰਟ ਨਾਲ, ਡਰਾਵਨੇ ਡੈਜ਼ਰਟ ਦੇ ਨਾਲ ਕਈ ਕੰਪੇਅਰ ਕੀਤਾ ਹੈ। where the mind is led forward by thee into ever widening thought and action। ਹੁਣ ਕੀ ਹੈ ਕਿ the poet wishes the countrymen to be progressive and broad minded। he wants us to be open minded and do something extraordinary। ਮਤਲਬ ਕਿ ਜਿਹੜਾ ਪੋਇਟ ਹੈ ਉਹ ਕੀ ਪ੍ਰੇ ਕਰ ਰਿਹਾ ਹੈ ਕਿ ਜਿਹੜੇ ਉਸਦੇ ਦੇਸ਼ ਦੇ ਲੋਕ ਹੈ ਉਹ ਪ੍ਰੋਗਰੈਸਿਵ ਹੋਣ, ਅੱਗੇ ਵਧਣ ਵਾਲੇ ਹੋਣ, ਬ੍ਰੌਡ ਮਾਈਂਡਡ ਹੋਣ, ਕਿ ਉਹ ਜਿਹੜੇ ਉਹਨਾਂ ਦੀ ਸੋਚ ਜਿਹੜੀ ਉਹ ਤੰਗ ਵਿਚਾਰਾਂ ਦੇ ਨਾ ਹੋਣ, ਖੁੱਲ੍ਹੇ ਵਿਚਾਰਾਂ ਦੇ ਹੋਣ, ਉਹ ਰੈਸ਼ਨਲ ਥਿੰਕਿੰਗ ਦੇ ਬਿਲੀਵ ਕਰਦੇ ਹੋਣ, ਓਪਨ ਮਾਈਂਡਡ ਹੋਣ। ਜੇ ਕੁਛ ਗਲਤ ਹੋਇਆ ਤਾਂ ਉਸਨੂੰ ਸਵੀਕਾਰ ਕਰਕੇ ਨਵੀਂ ਸੋਚ ਵੱਲ ਜਾਂਦੇ ਹੋਣ, ਪੁਰਾਣੇ ਜਿਹੜੇ ਅੰਧ ਵਿਸ਼ਵਾਸਾਂ ਤੋਂ, ਪ੍ਰੈਜਡਿਸ ਤੋਂ ਉਹ ਉੱਪਰ ਉੱਠੇ ਹੋਏ ਹੋਣ। ਅਤੇ ਉਹ ਪ੍ਰੇ ਕੀ ਕਰ ਰਿਹਾ ਕਿ ਮੇਰੇ ਜਿਹੜੇ ਲੋਕਾਂ ਨੂੰ ਇਹ ਪਰਮਾਤਮਾ ਤੁਸੀਂ ਰਸਤਾ ਦਿਖਾਉਣਾ ਹੈ। into ever widening thought and action into that heaven of freedom my father let my country awake। ਕਿ ਉਹ ਕੀ ਕਹਿੰਦੇ ਆ ਕਿ ਇਹ ਪਰਮਾਤਮਾ ਮੇਰੇ ਜਿਹੜੇ ਦੇਸ਼ ਦੇ ਵਸਨੀਕ ਹੈ ਉਹਨਾਂ ਨੂੰ ਤੁਸੀਂ ਰਸਤਾ ਦਿਖਾਉਣਾ ਹੈ। In the final line of the poem, the poet addresses the god as father। he asks him to awake his country into such a heaven of freedom। ਕਿ ਜਿਹੜਾ ਆਹ ਸਵਰਗ ਹੈ, ਆਜ਼ਾਦੀ ਦਾ ਸਵਰਗ ਹੈ, ਇਸ ਤਰ੍ਹਾਂ ਦੇ ਸਵਰਗ ਦੇ ਵਿੱਚ ਮੇਰੇ ਦੇਸ਼ ਦੇ ਲੋਕ ਕੀ ਜੀਣ, ਉਹ ਆਪਣੀ ਜ਼ਿੰਦਗੀ ਦਾ ਯਾਪਨ ਕਰਨ। he is actually praying that God awaken his countrymen so that they come out from the darkness of ignorance, prejudices and other evils। ਕਿ ਇੱਕ ਪ੍ਰਾਰਥਨਾ ਹੈ, ਜਿਸ ਪ੍ਰਾਰਥਨਾ ਦੇ ਵਿੱਚ ਉਹਨਾਂ ਨੇ ਕੀ ਕਿਹਾ ਕਿ ਜਿਹੜੇ ਉਹਨਾਂ ਦੇ ਕੰਟਰੀ ਦੇ ਲੋਕ ਹੈ ਉਹ ਹਰ ਬੁਰਾਈ ਤੋਂ, ਅਗਿਆਨਤਾ ਤੋਂ, ਪੁਰਾਣੀਆਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਵਿਸ਼ਵਾਸ ਕਰਨ ਤੋਂ, ਅਤੇ ਹੋਰ ਜਿੰਨੀਆਂ ਵੀ ਬੁਰਾਈਆਂ, ਝੂਠ, ਫਰੇਬ, ਕਾਸਟ, ਕ੍ਰੀਡ, ਰਿਲੀਜਨ 'ਤੇ ਬਿਲੀਵ ਕਰਨਾ, ਸੁਪਰਸਟੀਸ਼ਨਸ ਤੋਂ, ਇਹਨਾਂ ਨੂੰ ਛੱਡ ਕੇ ਉਹ ਕੀ ਸੱਚੀ ਜਿਹੜੀ ਆਜ਼ਾਦੀ ਹੈ ਉਸ ਨੂੰ ਮਾਣਨ, ਉਹਨਾਂ ਦਾ ਸਿਰ ਉੱਚਾ ਰਹੇ। Now we will do the central idea of the poem। In this poem, the poet Rabindranath Tagore prays to the Almighty to lift his country to a state where freedom would be felt and enjoyed in the best way possible, a heaven of freedom। He wants his countrymen to awake and enjoy the life of full dignity and honor। ਕਿ ਇਸ ਪੋਇਮ ਦੇ ਵਿੱਚ ਪੋਇਟ ਰਵਿੰਦਰਨਾਥ ਟੈਗੋਰ ਕੀ ਪ੍ਰਾਰਥਨਾ ਕਰ ਰਿਹਾ ਪਰਮਾਤਮਾ ਅੱਗੇ ਕਿ ਉਹਨਾਂ ਦੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਚੱਕ ਕੇ ਮਤਲਬ ਕੀ ਆ, ਉਸ ਦੇਸ਼ ਵਿੱਚ ਲੈ ਕੇ ਜਾਓ, ਉਸ ਕੰਟਰੀ ਦੇ ਵਿੱਚ ਉਹ ਰਹਿਣ ਜਿੱਥੇ ਕਿ ਸੱਚਮੁੱਚ ਦੀ ਆਜ਼ਾਦੀ ਹੋਏ, ਅਤੇ ਉਹ ਜਿਹੜੀ ਆਜ਼ਾਦੀ ਹੈ ਉਹ ਸਹੀ ਮਾਇਨਿਆਂ ਦੇ ਵਿੱਚ ਇੰਜੋਏ ਕੀਤੀ ਜਾ ਸਕੇ, ਬੈਸਟ ਪੋਸੀਬਲ ਵੇ ਹੋਏ। ਅ ਹੈਵਨ ਆਫ ਫਰੀਡਮ ਮਤਲਬ ਕਿ ਆਜ਼ਾਦੀ ਦਾ ਸਵਰਗ ਹੋਏ, ਸਿਰਫ ਨਾਮ ਦਾ ਨਾ ਹੋਏ, ਉਹ ਐਕਚੁਅਲ ਦੇ ਵਿੱਚ ਉੱਥੇ ਜਿੱਥੇ ਲੋਕਾਂ ਨੂੰ ਕੀ ਹੈ ਉਹਨਾਂ ਦਾ ਸਿਰ ਜਿਹੜਾ ਉਹ ਉੱਚਾ ਹੋਏ, ਉਹਨਾਂ ਨੂੰ ਫਰੀਡਮ ਆਫ ਐਜੂਕੇਸ਼ਨ ਹੋਏ, ਉਹ ਆਪਦੇ ਜਿਹੜੇ ਤੰਗ ਵਿਚਾਰਾਂ ਨੂੰ ਛੱਡ ਕੇ, ਜਿਹੜੇ ਪੁਰਾਣੇ ਗਲੇ ਸੜੇ ਰੀਤੀ ਰਿਵਾਜ਼ਾਂ ਨੂੰ ਛੱਡ ਕੇ ਆਪਦੇ ਸਹੀ ਸੋਚ ਦੇ ਨਾਲ, ਰੈਸ਼ਨਲ ਥਿੰਕਿੰਗ ਦੇ ਨਾਲ ਕੀ ਹੈ ਆਪਦੀ ਲਾਈਫ ਨੂੰ ਇੰਜੋਏ ਕਰ ਸਕਣ। ਹੀ ਵਾਂਟਸ ਹਿਸ ਕੰਟਰੀਮੈਨ ਟੂ ਅਵੇਕ, ਕਿ ਉਹਦੇ ਲੋਕ ਜਾਗ ਜਾਣ ਕਿ ਅਸੀਂ ਬੁਰਾਈ ਤੋਂ ਬਾਹਰ ਨਿਕਲ ਕੇ ਅਤੇ ਇਸ ਲਾਈਫ ਨੂੰ ਫੁੱਲ ਡਿਗਨਿਟੀ ਦੇ ਨਾਲ, ਸਨਮਾਨ ਦੇ ਨਾਲ ਕੀ ਇੰਜੋਏ ਕਰਨਾ। ਬੇਟਾ ਇਹ ਆਪਣੀ ਪੋਇਮ ਸੀ ਵੇਅਰ ਦ ਮਾਈਂਡ ਇਜ਼ ਵਿਦਾਊਟ ਫੀਅਰ। ਹੋਪ ਤੁਹਾਨੂੰ ਇਹ ਸਮਝ ਆ ਗਈ ਹੋਗੀ। ਸੈਂਟਰਲ ਆਈਡੀਆ ਵੀ ਮੈਂ ਤੁਹਾਨੂੰ ਕਰਵਾਤਾ ਹੈ, ਤਾਂ ਤੁਸੀਂ ਇਸ ਨੂੰ ਘਰੇ ਰਿਵਾਈਜ਼ ਵੀ ਕਰਨਾ। ਦਿਸ ਵਾਜ਼ ਆਲ, ਸੋ ਥੈਂਕ ਯੂ ਵੈਰੀ ਮਚ।